ਗੁੰਡਾਗਰਦੀ ਇਸ ਕਦਰ ਵੱਧ ਚੁੱਕੀ ਹੈ ਕਿ ਕੋਈ ਵੀ ਕਿਸੇ ਨੂੰ ਵੀ ਦਿਨ ਦਿਹਾੜੇ ਭਰੇ ਬਾਜ਼ਾਰ 'ਚ ਕੁੱਟ ਰਿਹਾ ਹੈ, ਮਾਰ ਰਿਹਾ ਹੈ ਤੇ ਲੋਕ ਵੀ ਉਸਨੂੰ ਬਚਾ ਨਹੀਂ ਪਾ ਰਹੇ ਨੇ। ਹੁਣ ਇਹਨਾਂ ਤਸਵੀਰਾਂ ਨੂੰ ਹੀ ਦੇਖ ਲਓ ਜਿਸ ਵਿੱਚ ਇੱਕ ਨੌਜਵਾਨ ਦੀ ਪੂਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਇਹ ਵੀਡੀਓ ਵੀ ਸਾਹਮਣੇ ਆਈ ਹੈ। ਇੱਕ ਪੈਟਰੋਲ ਪੰਪ ਦੇ ਕੋਲ ਇਹ ਲਾਲ ਰੰਗ ਦੀ ਕਾਰ ਆਉਂਦੀ ਹੈ ਤਾਂ ਸਾਹਮਣੇ ਹੀ ਇੱਕ ਹੋਰ ਗੱਡੀ ਆ ਕੇ ਉਸਦੇ ਅੱਗੇ ਲੱਗ ਜਾਂਦੀ ਹੈ, ਜਿਸ ਦੇ ਵਿੱਚੋਂ ਕੁਝ ਮੁੰਡੇ ਨਿਕਲਦੇ ਨੇ ਤੇ ਗੱਡੀ 'ਚ ਬੈਠੇ ਸ਼ਖਸ ਦੀ ਕੁੱਟਮਾਰ ਕਰਨ ਲੱਗ ਪੈਂਦੇ ਨੇ। ਹਾਲਾਂਕਿ ਇਸ ਕਾਰ ਚਾਲਕ ਦੇ ਵੱਲੋਂ ਆਪਣਾ ਬਚਾਅ ਕਰਨ ਲਈ ਕਾਰ ਭਜਾਈ ਵੀ ਜਾਂਦੀ ਹੈ ਤੇ ਪੈਟਰੋਲ ਪੰਪ ਦੇ ਅੰਦਰ ਲੈ ਜਾਂਦਾ ਹੈ, ਪਰ ਫਿਰ ਵੀ ਇਹ ਮੁੰਡੇ ਉਸਨੂੰ ਰੋਕ ਕੇ ਪਹਿਲਾਂ ਤਾਂ ਗੱਡੀ ਦੇ ਵਿੱਚ ਉਸਦੇ ਨਾਲ ਕੁੱਟਮਾਰ ਕਰਦੇ ਨੇ, ਜਿੱਥੇ ਦੋ ਤਾਂ ਉਸਨੂੰ ਹੱਥੋਂ ਪਾਈ ਕਰਦੇ ਨਜ਼ਰ ਆਉਂਦੇ ਨੇ ਤੇ ਇੱਕ ਦੇ ਵੱਲੋਂ ਡੰਡੇ ਦੇ ਨਾਲ ਹੀ ਗੱਡੀ ਦੇ ਅੰਦਰ ਹਮਲਾ ਕੀਤਾ ਜਾਂਦਾ ਹੈ। ਫਿਰ ਉਸ ਮੁੰਡੇ ਨੂੰ ਬਾਹਰ ਕੱਢ ਕੇ ਉਸਦੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ ਤੇ ਕੋਈ ਵੀ ਉਹਨਾਂ ਨੂੰ ਛੁਡਾਉਣ ਲਈ ਨਹੀਂ ਆਉਂਦਾ ਹੈ। ਸਭ ਡਰਦੇ ਹੋਏ ਪਿੱਛੇ ਹੋ ਜਾਂਦੇ ਨੇ, ਲੋਕ ਇਸ ਮੁੰਡੇ ਦੀ ਵੀਡੀਓ ਬਣਾਉਂਦੇ ਨੇ। ਇਸ ਮੁੰਡੇ ਨੂੰ ਬੁਰੀ ਤਰ੍ਹਾਂ ਦੇ ਨਾਲ ਡੰਡਿਆਂ ਦੇ ਨਾਲ ਮਾਰਿਆ ਜਾਂਦਾ ਹੈ, ਕੁਰਸੀ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਲੜਦੇ ਹੋਏ ਇਹ ਨੌਜਵਾਨ ਸੜਕ ਤੇ ਚਲੇ ਜਾਂਦੇ ਨੇ। ਕਾਫੀ ਦੇਰ ਤੱਕ ਇਹ ਕੁੱਟਮਾਰ ਚੱਲਦੀ ਰਹਿੰਦੀ ਹੈ ਤੇ ਲੋਕ ਕੋਲ ਖੜੇ ਰਹਿੰਦੇ ਨੇ, ਜਿਸ ਤੋਂ ਥੋੜੀ ਦੇਰ ਬਾਅਦ ਹੀ ਇਹ ਮੁੰਡਾ ਲਹੂ ਲੁਹਾਨ ਹੋਇਆ ਵਾਪਸ ਆਪਣੀ ਗੱਡੀ ਦੇ ਕੋਲ ਆਉਂਦਾ ਹੈ, ਆਪਣਾ ਫੋਨ ਕੱਢਦਾ ਹੈ ਤੇ ਮਦਦ ਲਈ ਕਿਸੇ ਨੂੰ ਬੁਲਾਉਂਦਾ ਹੈ। ਉਦੋਂ ਹੀ ਸਾਰੇ ਲੋਕ ਇਸਦੇ ਕੋਲ ਆਉਂਦੇ ਨੇ ਤੇ ਫਿਰ ਇਸਦੀ ਮਦਦ ਕਰਦੇ ਨੇ। ਪਰ ਜਦੋਂ ਇਸ ਮੁੰਡੇ ਤੇ ਹਮਲਾ ਹੋ ਰਿਹਾ ਸੀ, ਇਸ ਨੂੰ ਕੁੱਟਿਆ ਜਾ ਰਿਹਾ ਸੀ, ਤਾਂ ਉਸ ਸਮੇਂ ਕੋਈ ਵੀ ਨਜ਼ਦੀਕ ਨਹੀਂ ਆਇਆ, ਬਲਕਿ ਦੂਰ ਖੜੇ ਸਭ ਵੀਡੀਓ ਬਣਾ ਰਹੇ ਸਨ। ਇਸ ਲੜਕੇ ਦਾ ਨਾਮ ਹਿਮਾਂਸ਼ੂ ਹੈ, ਜੋ ਕਿ ਆਪਣੀ ਕਾਰ 'ਚ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਸਾਹਮਣਿਓਂ ਇੱਕ ਗੱਡੀ ਨੇ ਆ ਕੇ ਪਹਿਲਾਂ ਤਾਂ ਇਸਦੀ ਕਾਰ ਨੂੰ ਰੁਕਵਾਇਆ, ਫਿਰ ਉਸਦੇ ਵਿੱਚੋਂ ਕੁਝ ਨੌਜਵਾਨ ਨਿਕਲੇ ਤੇ ਇਸ ਮੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਨ ਲੱਗ ਗਏ। ਸੀਸੀਟੀਵੀ ਵੀਡੀਓ ਦੇ ਆਧਾਰ ਤੇ ਇਹਨਾਂ ਹਮਲਾਵਰਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਇਹਨਾਂ ਦੇ ਖਿਲਾਫ ਬਾਈ ਨੇਮ FIR ਵੀ ਦਰਜ ਕਰ ਲਈ ਗਈ ਹੈ। ਦੱਸਦੇ ਤਸਵੀਰਾਂ ਰੋਤਕ ਦੀਆਂ ਨੇ, ਜਿੱਥੇ ਇੱਕ ਮੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜੋ ਆਪਣੀ ਕਾਰ ਦੇ ਵਿੱਚ ਜਾ ਰਿਹਾ ਸੀ। ਉਸਦੀ ਕਾਰ ਰੁਕਵਾਈ ਜਾਂਦੀ ਹੈ, ਪਹਿਲਾਂ ਤਾਂ ਗੱਡੀ ਦੇ ਅੰਦਰ ਹੀ ਉਸਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਫਿਰ ਉਸਨੂੰ ਕਾਰ 'ਚੋਂ ਬਾਹਰ ਕੱਢ ਕੇ ਡੰਡਿਆਂ ਦੇ ਨਾਲ ਉਸ 'ਤੇ ਵਾਰ ਕੀਤੇ ਜਾਂਦੇ ਨੇ, ਹਮਲਾ ਕੀਤਾ ਜਾਂਦਾ ਹੈ, ਕੁਰਸੀਆਂ ਚੁੱਕ ਕੇ ਉਹਦੇ ਸਿਰ 'ਚ ਮਾਰੀਆਂ ਜਾਂਦੀਆਂ ਨੇ, ਲਹੂ ਲੁਹਾਨ ਕਰ ਦਿੱਤਾ ਜਾਂਦਾ ਆ ਹਿਮਾਂਸ਼ੂ ਨੂੰ। ਕਾਫੀ ਦੇਰ ਤੱਕ ਇਹ ਮੁੰਡੇ ਉਸਨੂੰ ਕੁੱਟਦੇ ਰਹਿੰਦੇ ਨੇ, ਜਿਸ ਤੋਂ ਬਾਅਦ ਹਿਮਾਂਸ਼ੂ ਵਾਪਸ ਆਪਣੀ ਕਾਰ ਦੇ ਕੋਲ ਆਉਂਦਾ ਹੈ, ਫੋਨ ਲੈ ਕੇ ਕਿਸੇ ਤੋਂ ਮਦਦ ਮੰਗਦਾ ਹੈ। ਉਦੋਂ ਤੱਕ ਇਹ ਹਮਲਾਵਰ ਉੱਥੋਂ ਫਰਾਰ ਹੋ ਚੁੱਕੇ ਸਨ, ਪਰ ਸੀਸੀਟੀਵੀ ਕੈਮਰੇ ਦੇ ਵਿੱਚ ਆਈਆਂ ਤਸਵੀਰਾਂ 'ਚ ਇਹਨਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਇਹਨਾਂ ਹਮਲਾਵਰਾਂ 'ਤੇ ਬਾਈ ਨੇਮ FIR ਦਰਜ ਕਰ ਲਈ ਗਈ ਹੈ ਤੇ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।